फलक शेर हाँ जी सर उधर खाना उधर पे तू इतने मेक चढ़ जान रहे सर जी ऐसे तो सेल नहीं है गई सेल नहीं करते ऐसे आ जाने अपने नियो ठीक कर सेल ठीक ने भाई मजाक है अब तू चलाओ भला जब तक इसे सेल है ही नहीं तो मामा चलन के किस रहा दिमाग ठीक है तेरा उस्ताद जी काम नहीं करन दे मतलब सेलना जी जान नहीं तेरे गया नहीं वो काम करना ने जा जो करनी करो ऐसा कि सेल काम करन ना मैं इनू सालन पाणो हटावा उस्ताद जी फैसला बदी ना जूता करन तो बाद वैसे अमानुल्लाह साहब जी क्या बात है ऐसा क्या बात अमान साहब ने एक दफा वोमिटिंग ना हो रही बार बार यानी उल्टियां लगी हैं है? अच्छा अल्लाह ताला ने एक ऐसा पैकेज बना के भेजा क्या बात तुम मैं अगे भी गल दसी अज मैं तुम अपने पूरे होशो हवास मैं गल तुम दसन लगा कि अमानुल्लाह साहब की जिंदगी दे विच मैं नहीं कभी ऐसा ड्रामा देखा कि खान साहब ने आके कहा भाई यार इस ड्रामे च मेरा रोल नहीं बनया नहीं हर बंदा किसी ना किसी ड्रामे च फिका जरूर होया अमानुल्लाह साहब कभी किसी ड्रामे च फिके नहीं हो बिल्कुल सही गल है ठीक है फिर वो अमानुल्लाह साहब मतलब ना तो कोई मैं कहना एक्टर सन ना मैं कहना साइंसदान वो एक मौजद सी भाई साइंसदान साइंसदान सेल बहुत फिके हो गए ਕੋ ਪੁੱਛੇ ਤੇ ਕੀ ਕਵਾਂ ਘਰ ਨੇ ਕਿ ਨਹੀਂ ਦੂਰ ਫਿੜੇ ਨੂੰ ਤੇਰਾ ਨੂੰ ਦੱਸ ਦਿਓ ਨਾ ਕੀ ਕਵਾਂ ਮੈਂ ਘਰ ਕਿੱਥੇ ਹੈਗਾ ਮੈਂ ਘਰ ਹੋ ਤੁਸੀਂ ਘਰ ਹੀ ਤੇ ਜਾ ਕੇ ਦੱਸ ਮੈਂ ਘਰ ਹੀ ਅੱਛਾ ਮੈਂ ਦੱਸ ਮੈਂ ਕਿਹਾ ਝੂਠ ਬੋਲ ਭਾਈ ਸਾਹਿਬ ਇਹਦੀ ਤਨਖਾਹ ਘਟਾ ਦਿਓ ਕਿਸਾ ਡਰੇ ਬਾਂਦਰ ਵਰਗਾ ਮੂੰਹ ਇਹਦਾ ਤੁਸੀਂ ਵੇਖਣਾ ਕਿ ਬਾਹਰੋਂ ਆਏਗਾ ਨਾ ਹਾਂ ਫਿੱਕੀ ਅਤਲਾ ਲੈ ਕੇ ਆਏਗਾ ਮੈਂ ਕਿਹਾ ਤੇ ਇਹਦੀ ਤਨਖਾਹ ਘਟਾ ਦਿਓ ਮੈਂ ਦਿੰਦਾ ਹੀ ਨਹੀਂ ਇਹਨੂੰ ਸਹੀ ਕਰ ਦਿਓ ਔਰ ਰੋਟੀ ਪਾਣੀ ਤੇ ਠੀਕ ਹੈ ਬਸ ਆ ਭਾਈ ਠੀਕ ਨਹੀਂ ਹਾਂ मैनू फोन भी आया मेरा कोई शादी शुदी की गल कर रहा जा बुला लिया अच्छा अंदर ही लाया गोशी टू है मैं समझ गया बड़ा कमीना है फलक शेर इन पता कि ना की है इन जान बुझ के कोई फिकी आइटम करनी होती है सुखा जहाँ दिल कहता मैं जुगत कर देगा गोशी टू है पता नहीं सारा पता है जान के कर दा अच्छा जिड्डा भाई टीवी च देखदा ओड्डा की बाहर हड्डियां गोडे दर्द कमर दर्द कमर कस नहीं हुंदी धौन दर्द पठे दर्द छड़ दे चा अच्छा तू नहीं ना चाह पींदा नहीं तू फिर भी हो जांदा ही है कोई फायदा नहीं तेनू भाई साहब गमले दा दोस्त हुंदा है तुसी मेरी गल नहीं समझे मैं तो समझाना चाह रही हूं कि ए जड़ी चीज है इन्हें तो किशा रखो हड्डियां दा नुकसान है हड्डियां ते है ही नहीं होना बोतल पीला बोतल मंगावा ना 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 बोतल ते निरा जहर जे तुसी अगर खाना पीना करना है तुसी इस तरह करो काजू बादाम पिस्ता गरी ठीक है जी जिन्ने भी खुश्क मेवे है नहीं
यकीन करो ओहदा सेवन करो, देसी घ्यो दा सेवन करो, गोडे पट्ठे दिमाग हर चीज तंदरुस्तियां छाई मेरे अंदरों एक्टिव हो जाओगे, 100 दी स्पीड ते दौड़ोगे तुम, तो कपड़े फस फस के आन दे। मेरी गल नहीं समझे तुसी, ते मैं एक छोटा जिहा काम आया था, ते तुसी इस तरह करो, आज खाना पीना तो करना है, ते इस तरह करो, एक अनार ते एक सेब कट दियो। चल वे अनार दे कट के। अच्छा, खाली रिकॉर्डिंग वास्ते लाए जे? नहीं, रिकॉर्डिंग वास्ते खाली लाए। ए पढ़ो, मैं माचिस लेके आना हूं। चल छुरी लाके घाटा खैरियत आया। हां जी, मैं आई साहब इस वास्ते आया सर के चलो बच्चा लै आंदा है बेटा, इनू कट ओते बैग कट, इनू कट बाहर कट मेरा पुत्र, बाकी वेख लो कट दे ना अपने अमल वेख की करन दे तू। अच्छा, आपको बड़े छोटे दी तमीज कर है ओ भाई, मेनू पता वा आ बड़ा है ते ए छोटा है, वही बड़े ही जहले मुतलक जे जिंदगी फिर के वेख ले बैठे असी, मेनू नहीं समझ आंदा के की साहब तुसी इल क्यों रख रहे है असी। नहीं, ओने बकवास कीती और गल गोशी ने जेड़ी नोट कीती ना, फुकार आदमी कोई सी कोड़ा के कह रहा है, मतलब तोड़ा मुंह छुरी वरगा। हां हां, जोत कर रहे ओनू, लेकिन छोटा नहीं, यार एक मिनट की सा, ओए अखाड़ तेन की तेन तमीज नहीं है तेन, है बंदा कट के नाल कोई बाउल च पाक देंदा, कोई चमच देंदा, कोई नमक मिर्च ते हल्का जे सफा चला चला पुराने यार बैग कट दा यार, सारा कट के दे साजी, सारा खा लेंगे बिलकुल वाजद खान भी आएगा, मैं पता तेरी शहादत का टाइम होना, मैं कह रहा विकी भाई सुभान अल्लाह, सारी इंडस्ट्री होनी चाहिए, सारे आने के सारे आने, यकीन करो ऐसा तुसा ही शुगर मेला लाना जे सारा, बिल्कुल बेफिक्र हो जा, खान पीन रहन खान नो तुहानू कोई टेंशन नहीं हो, तेरे लो पहले कभी होई है जदों गुजरा ने चाहिदा, तू कभी मिलया ही नहीं, मशहूर आदमी है गुजरा ने, तो मशहूर इहदा पुत्र दा ब्याह जिंदा होना चाहिदा कि सारे गुजरा ने पता लगे मशहूर आदमी। ते भाजी ओ जेड़े तुसी अकरम दास दे मुंडे दे ब्याह ते नहीं कपड़े नहीं सर पाए, इस तरह खाना फनकारा ने खैर ना बेटे का ब्याह है, गल सुन मेरी यार, वह अखरम दास के मुंडे के ब्याह के उत्ते तू विकी भाई वो जो 16-17 सूट बना के दिता निको जै पगा कुसे कपड़े है, आहो आहो 15 को तू सी दे 16 कर लै, 16 कर लै, मीडियम लार्ज का मीडियम ते लार्ज, आहो आहो कुछ एक्सट्रा लार्ज कर ले, कुछ एक्सट्रा लार्ज कर ले, ठीक है कि नहीं, लाल पग लाल पगा खट्टे कुसे खट्टे मतलब लाल पगां ते खट्टे कुसे खट्टे मतलब अपना तुसी येलो येलो ओ भाई जाने येलो येलो अच्छा येलो रंग हट के नजर आओगे हट के ठीक है। हां जी हां जी लाल पगां खट्टे कुसे ते बाकी कपड़े एक जैसे होण उते नींबू जोड़ दी तोगे नहीं पैसे यार मेरे को बैंक है भी है तो पैसे किन्ने नहीं
ਇੱਕ ਮਿੰਟ ਠਹਿਰ ਤੂੰ ਇਹ ਫੋਨ ਬੰਦ ਕਰ ਮੈਂ 50,000 ਘਰ ਲੈ ਆਣੇ ਆ ਸਾਰਿਆਂ ਨੇ ਕਰਕੇ ਖੁਸੇ ਪਾਏ ਹੋਣਗੇ ਸੂਟ ਪਾਏ ਹੋਣਗੇ ਲੇਕਿਨ ਗੋਸ਼ੀ ਅਸੀਂ ਤੈਨੂੰ ਜੁਗਤਾਂ ਕਰਨੀਆਂ ਉੱਥੇ ਪੁੱਤਰ ਦੇ ਵਿਆਹ ਉੱਤੇ ਸ਼ੁਗਰ ਤੇਰ ਨਾਲ ਲੱਗਣਾ ਹੀ ਲੇਕਿਨ 50,000 ਸ਼ੈਕੀ ਆਹ 15 ਮਿੰਟ ਬਾਅਦ ਸ਼ੈਕੀ ਹਾਂ ਆਹੋ 15 ਮਿੰਟ ਬਾਅਦ ਆ ਜਾਂਦਾ ਆ ਜਾ ਮੈਂ ਕਰਦੇ ਤੇਰੇ ਪੁੱਤਰ ਛੱਡ ਦੇ ਜਿੰਨੇ ਵੀ ਹੋਏ ਬਾਕੀ ਬਾਅਦ ਚ ਕਰ ਲਾਂਗੇ ਓਏ ਬਣਾ ਓ ਬੰਦ ਕਰ ਐਫਐਮ ਨੇ ਅੱਛਾ ਗੱਲ ਸੁਣ ਸ਼ੁਗਰ ਲੱਗਣਾ ਉੱਥੇ ਤੇਰੇ ਨਾਲ ਜੀ ਜੀ ਅਸੀਂ ਅਕਰਮ ਉਦਾਸ ਨੂੰ ਜਦੋਂ ਗਏ ਉੱਥੇ ਸਾਰਿਆਂ ਨੇ ਅਸੀਂ ਉਹਨੂੰ ਦੁੱਖਾਂ ਦਿੱਤੀਆਂ ਸੀ ਖੁਸ਼ੀ ਦਾ ਮੌਕਾ ਹੈ ਆਪਾਂ ਦੋਸਤ ਹਾਂ ਹਾਂ ਜੀ ਭਰਾ ਵੀ ਹਾਂ ਪੁੱਤਰ ਦਾ ਵਿਆਹ ਹੋਣਾ ਨਾ ਜਦੋਂ ਅਸੀਂ ਉੱਥੇ ਕੀ ਕਰਾਂ ਜਾ ਕੇ ਜਿੰਨੀਆਂ ਗੱਲਾਂ ਕਰਨੀਆਂ ਨਾ ਹਾਂਜੀ ਕਿਸ ਖਾਨਦਾਨ ਨਾਲ ਤੇਰਾ ਤਲਾਕ ਯਾਨੀ ਮਾਰੂਤੀ ਖਾਨਦਾਨ ਨਾਲ ਨਹੀਂ ਅਰੂਸੀ ਖਾਨਦਾਨ ਨਾਲ ਨਹੀਂ ਕੌਣ ਹੈ ਓਏ ਓਏ ਮੁਫਤ ਦੀਆਂ ਰੋਟੀਆਂ ਖਾਣ ਆ ਰਿਹਾ ਸਭ ਤੋਂ ਪਹਿਲਾਂ ਵੇਖ ਕੇ ਇਹ ਜਿਹੜਾ ਸੇਬ ਖਾਣ ਵਾਲਾ ਖਾਣ ਵਾਲਾ ਕੋਈ ਚਮਚ ਲਿਆ ਕੋਈ ਕੱਟ ਕੇ ਕੋਈ ਕਾਲੀ ਮਿਰਚ ਕੋਈ ਐਨ ਕਰਕੇ ਪਈ ਹੋਵੇ ਨਾਲ ਐਨ ਕਰਕੇ ਅੱਛਾ 331 ਦਾਣੇ ਇਹ ਤਾਂ ਖਾਓ ਨਾ ਮੇਰੇ ਦੇਖੋ ਗੋਸ਼ੀ ਤੁਹਾਨੂੰ ਪਤਾ ਆਰਟਿਸਟ ਵੀ ਹੈਗਾ ਫਨਕਾਰ ਵੀ ਹੈ ਠੀਕ ਹੈ ਜੀ ਲਾਲਾ ਆਰ ਫਲੋਹਾਰ ਨਹੀਂ ਆ ਸਕਦਾ ਉੱਥੇ ਲਾਲਾ ਕਿਉਂ ਨਹੀਂ ਆਏਗਾ ਲਾਲਾ ਭਰਾ ਫੋਨ ਕਰਦੇ ਨੇ ਲਾਲਾ ਜੀ ਨੂੰ ਸਿਰਫ ਇਹ ਕਹਿਣਾ ਕਿ ਲਾਲਾ ਜੀ ਤੁਸੀਂ ਜਿਹੜਾ ਤੁਹਾਡਾ ਗਾਣਾ ਹਿੱਟ ਹੋਇਆ ਤੁਸੀਂ ਉੱਥੇ ਕਹਿਣਾ ਤੈਨੂੰ ਲੈਣ ਦੀ ਤੈਨੂੰ ਅੱਛਾ ਗੱਲ ਸੁਣ ਪਤਾ ਕੀ ਹੈ ਆਪਾਂ ਸਾਰਿਆਂ ਨੇ ਸ਼ੁਗਰ ਲਾਣਾ ਤੈਨੂੰ ਹੋਣੀਆਂ ਜੁਗਤਾਂ ਤੇ ਤੂੰ ਸਿਰਫ ਬਰਦਾਸ਼ਤ ਕਰਨਾ ਉਸ ਨੂੰ ਝਕਣਾ ਮੈਂ ਕਹੀ ਜਾਣਾ ਛੇਵੀਂ ਉਂਗਲ ਹੁੰਦੀ ਬੱਚੇ ਦੀ ਰਾਲ ਚੋਈ ਹੁੰਦੀ ਮੁੰਡੇ ਦਾ ਪਿਓ ਵੇਖ ਲਓ ਪੰਜੇ ਪਕਾਏ ਹੁੰਦੇ ਮੁੰਡੇ ਦਾ ਪਿਓ ਵੇਖ ਲਓ ਮੁੰਡੇ ਦੀ ਭੈਣ ਮੁੰਡੇ ਦੇ ਪਿਓ ਦਾ ਮੂੰਹ ਵੇਖ ਲਓ ਮੰਗਣ ਵਾਲਾ ਹੱਥ ਹੁੰਦਾ ਚਲੋ ਬਸ ਯਾਰ ਉੱਥੇ ਵੀ ਕਰਨੀਆਂ ਨੇ ਮੈਂ ਮੁੱਕ ਨਾ ਜਾ ਪਤਾ ਪਹਿਲੇ ਯਾਦ ਕਰ ਲਓ ਪਹਿਲੇ ਯਾਦ ਕਰ ਲਓ ਉੱਥੇ ਰਸ਼ ਹੋ ਜਾਣਾ ਜੀ ਹਾਂ ਤੇ ਮੈਂ ਤੁਹਾਡੇ ਅਸਲ ਨਾਲ ਕਮਰਾ ਕਰਾਉਣਾ ਇੱਕ ਕਮਰਾ ਨਹੀਂ ਚੰਗਾ ਭਲਾ ਘਰ ਹਵੇਲੀ ਉਹਦੀ ਮਾਸ਼ਾਅੱਲਾ ਯਾਰ ਘਰ ਠਹਿਰ ਜਾਣਾ ਨਾ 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 ਭਾਜੀ ਨਹੀਂ ਕੀ ਕਰਦੇ ਐਡੀ ਵੱਡੀ ਦੁਨੀਆ ਇੰਡਸਟਰੀ ਪੂਰੀ ਆਈ ਹੋਵੇ ਹੈਲੋ ਉਹ ਬੰਦ ਕਰ ਓਏ ਕਿਹੜਾ ਹੋਟਲ ਮਿਲ ਗਿਆ ਸਿਟੀ ਰੂਮ ਏ ਸਿਟੀ ਨੂੰ ਸਹੀ ਆਰਡਰ ਕਰਾਣਾ ਤੇ ਇੱਜ਼ਤ ਦਾ ਸਹੀ ਅਲੀਨਾ ਕਰਾਣੇ ਆ ਜੀ ਕਿਹੜਾ ਅਲੀਨਾ ਅਲੀਨਾ ਅੱਛਾ ਹੈਗਾ ਹਾਂ ਨਹੀਂ ਉਹ ਵੈਸੇ ਅਲੀਨਾ ਨੂੰ ਵੈਸੇ ਵੀ ਕਰ ਲੋ ਡਾਂਸ ਰੂਸ ਉਸ ਦੇ ਅਸਲਾਮ ਅਲੈਕਮ ਜੀ ਜੀ ਰਜ਼ਾਕ ਭਾਈ ਹਾਂਜੀ ਗੋਸ਼ੀ ਤੋਂ ਗੱਲ ਕਰ ਰਿਹਾ ਜੀ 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 ਹਾਂਜੀ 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 ਜੀ ਬਿਲਕੁਲ ਠੀਕ ਠਾਕ ਖਰੀਏ ਹਾਂਜੀ ਖੈਰੀ ਸੀ ਆਪਣਾ ਤੁਸੀਂ ਇਸ ਤਰ੍ਹਾਂ ਕਰੋ 12 ਕਮਰੇ ਜਿਹੜੇ ਨਾ ਢਾ ਦਿਓ ਸਫੈਦੀ ਕਰ ਦਿਓ 12 ਕਮਰੇ ਜਿਹੜੇ ਨਾ ਤੁਸੀਂ ਇਸ ਤਰ੍ਹਾਂ ਕਰੋ ਉਹ ਸੋਹਣੇ ਜਿਹੜੇ ਐਗਜ਼ੈਕਟਿਵ ਰੂਮ ਹੋਣ ਪੈਕ ਕਰ ਦਿਓ ਹਾਂਜੀ ਪੈਕ ਨਾਲ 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 ਹਾਂਜੀ ਨਾਲ ਨਾਲ ਹਾਂਜੀ ਰਜ਼ਾਕ ਭਾਈ ਹਾਂਜੀ 12 ਕਮਰੇ ਤੇ ਉਹਨਾਂ ਦੇ ਕੁਝ ਸੀਟਾਂ ਵਾਲੇ ਕੁਝ
मजाक दी आदत है। माड़ा जा फोन मारना। हेलो, हाँ जी रिजाक भाई, मैंने कर दी है। ओके ओके, थैंक यू थैंक यू। लो जी, मजा आया ना जी। शैकी नु करते पे मुंह खोलना जरा। ओ मैं बीमार हां जी, बोल मैं मानवादी क्यों हथी तानू खोण दे। नहीं, शैकी नु कीता फोन। शैकी नु करते पैसे भेजते ने। पैसे भेजते, पैसे भेजते होटल वाले ने भेजते ने। हां जी, होटल वाले भेजते ने। बकरी का कन हुंदा पराडो ਐਟਮਾਂ ਬਣਾਓ ਜਿਹੜੀਆਂ ਆਪਾਂ ਜਾ ਕੇ ਸ਼ਾਦੀ ਤੇ ਕਰਨੀਆਂ ਨੇ। ਮੁੰਡੇ ਦਾ ਪਿਓ ਵੇਖ ਲੋ, ਗਚਕ ਹੁੰਦੀ ਪਿੱਕੀ ਗਚਕ। ਮੁੰਡੇ ਦਾ ਪਿਓ ਵੇਖ ਲੋ, ਬਗਲ 'ਚ ਜਾਲਾ ਲੱਗਾ ਹੁੰਦਾ। ਐ ਕਰਾਂਗਾ ਮੈਂ। ਆ ਸਹੀ ਆ। ਮੁੰਡੇ ਦਾ ਪਿਓ ਵੇਖ ਲੋ, ਪੈਦਲ ਫਿਰਨ ਵਾਲਾ ਮੱਛਰ ਹੁੰਦਾ। ਲੈ ਜਾ ਜੁੱਤਾ, ਤੁਹਾਨੂੰ ਹੋਣੀਆਂ ਨੇ ਗੋਸ਼ੀ ਸਾਹਿਬ। ਕੋਈ ਕੋਈ ਮਸਲਾ ਹੀ ਨਹੀਂ ਹੈਗਾ। ਤੁਸੀਂ ਮਾਈਂਡ ਨਹੀਂ ਕਰਨਾ। ਅਕਰਮ ਉਦਾਸ ਮੁੰਡੇ ਦਾ ਵਿਆਹ ਐਡਾ ਵਾਇਰਲ ਹੋ ਗਿਆ ਸੀ ਯੂਟਿਊਬ ਤੇ ਕਿ ਉਹਨੇ ਹੁਣ ਤੱਕ ਨਾ ਤਕਰੀਬਨ 30-40 ਲੱਖ ਰੁਪਏ ਉਹਨੂੰ ਉਸ ਵੀਡੀਓ ਦਾ ਆ ਗਿਆ। ਉਹਨੂੰ ਬੜੇ ਪੈਸੇ, ਉਹਦਾ ਚੈਨਲ ਮੋਨੋਟਾਈਜ਼ ਹੋ ਗਿਆ ਸੀ। ਸਹੀ ਕਹਿ ਰਿਹਾ, ਉਹਦਾ ਚੈਨਲ ਉਸ ਵੀਡੀਓ ਤੋਂ ਮੋਨੋਟਾਈਜ਼ ਹੋ ਗਿਆ, ਉਹਨੂੰ ਪੈਸੇ ਮਿਲਣ ਲੱਗ ਪਏ। ਹੁਣ ਤੱਕ 25-30 ਲੱਖ ਰੁਪਏ ਇਕੱਠਾ ਕਰ ਚੁੱਕੇ, ਸਿਰਫ ਇੱਕ ਵੀਡੀਓ ਵਾਇਰਲ ਹੋਈ। ਬਾਈ ਜੁਗਤਾਂ ਨਵੀਆਂ ਕਰਨੀਆਂ ਨੇ, ਪੁਰਾਣੇ ਥੀਏਟਰ ਵਾਲੀ ਨਹੀਂ ਕਰਨੀ। ਬਿਲਕੁਲ ਬਿਲਕੁਲ, ਮੈਂ ਤਾਂ ਸਿੱਧਾ ਹੀ ਕਹਿਣਾ ਕਿ ਮੁੰਡੇ ਦਾ ਪਿਓ ਵੇਖ ਲਓ ਟੁੰਡਾ ਚੂਹਾ ਹੁੰਦਾ। ਮੈਂ ਕਹਿ ਦੇਣਾ ਮੁੰਡੇ ਦਾ ਪਿਓ ਵੇਖ ਲੋ, ਸ਼ਾਮੀ ਦੇ ਪੈਰ ਆਇਆ ਹੁੰਦਾ। ਲੇਟ ਜਾਣਾ ਪਬਲਿਕ ਨੇ ਕੁਛ ਹੀ, ਮੈਂ ਕਹਿੰਦਾ ਯਾਦਗਾਰ ਸ਼ਾਦੀ ਹੋ ਜਾਣੀ ਕੋਈ ਨਾ। ਭਾਜੀ ਖਾਣਾ ਜਿਹੜਾ ਨਾ, ਹਾਂ ਛੱਡ ਦਿਓ। ਮੈਨਿਊ ਕੀ ਹੈਗਾ ਜੀ? ਮੈਨਿਊ ਭਾਜੀ ਬੱਕਰਾ ਕੱਟ ਕੇ, ਵਿੱਚ ਚਾਵਲ, ਵਿੱਚ ਕਾਜੂ, ਬਦਾਮ, ਚਾਰੋਂ ਬੱਕਰੇ ਦੇ ਢਿੱਡ ਚ, ਅੱਠੇ ਮਗਜ਼ ਬੱਕਰੇ ਦੇ ਪੇਟ ਚ। ਹਾਂਜੀ, ਇਹ ਤਾਂ ਬੱਕਰਾ ਖਾ ਗਿਆ। ਨਾ ਨਾ ਨਾ, ਸੀ ਕੇ ਸੋਨਾ ਵੱਡੇ ਅੰਜ ਲੱਗੇ ਹੋਣਗੇ, ਅੰਜ ਕਮਾਣ ਵਾਲੇ। ਹਾਏ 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 ਹਾਏ, ਇੰਜ ਲੱਗੇ ਜਾਂ ਭਲਵਾਨ ਐਕਸਰਸਾਈਜ਼ ਕਰਨ ਦੇ। ਓਏ ਮੇਰੇ, ਤੂੰ ਤਾਂ ਫਿਰ ਇੱਕੋ ਸਾਈਡ ਤੋਂ ਖਾ ਕੇ ਤੇ ਘੁਮਾਇਆ ਜਾਣਾ ਨੇ। ਹਾਂ ਭਾਜੀ, ਇਹੋ ਜਿਹਾ ਜੰਮੇ ਕਫੀਰ ਕੇ ਹਰੀਸੇ। ਹਾਏ ਹਾਏ ਹਾਏ, ਕੁੰਨਾ ਨਲੀਆਂ, ਦੇਸੀ ਬੱਕਰੇ ਦੀਆਂ ਨਲੀਆਂ। ਅੱਛਾ, ਮੈਂ ਸਮਝ ਗਿਆ, ਬੱਕਰੇ ਅੰਜ ਸੁਟਣੀ ਤੇ ਮੇਖ ਆਰਾਮ ਨਾਲ ਬਾਹਰ। ਹਾਏ ਹਾਏ, ਇੰਜ ਲੱਗਣਾ ਕਿ ਜਿਵੇਂ ਜ਼ਿੰਦਗੀ ਦਾ ਸਕੂਨ ਡਿੱਗ ਪਿਆ। ਹਾਏ ਹਾਏ ਭਾਈ, ਆ ਦਿਖਾਓ। ਮੈਂ ਤੇ ਜਾਂਦੀਆਂ ਕਹਿ ਦੇਣਾ, ਮੁੰਡੇ ਦਾ ਪਿਓ ਵੇਖ ਲਓ, ਇੱਕ ਮਿੰਟ, ਨੇਫੇ ਜਲਵਾ ਪਾਇਆ ਹੁੰਦਾ। ਇੱਕ ਮਿੰਟ, ਓਏ ਓਏ, ਸੌਰੀ ਸੌਰੀ, ਆ ਪਲੇਟ ਰੱਖਣੀ। ਦੁਰ ਫਿੜੇ ਮੁੰਦਾ ਚਿਲ ਗਿਆ ਨਹੀਂ, ਉਹਦੇ ਕੇ ਰੱਖ ਦਿੰਦੀ, ਡੁੱਬ ਕੇ ਮਰ ਜਾ। ਚਲ ਸ਼ੇਰ ਹਜ਼ਾਰ ਕਰ ਕੋਈ। ਉਹ ਜੇ ਕੈਂਸਲ ਹੋ ਗਿਆ ਤੇ ਪੈਸੇ ਨਾ ਦਿਆ ਜੇ, ਏਡੀ ਕਿਹੜੀ ਗੱਲ ਹੈ, ਬੰਦ ਕਰ ਫੋਨ ਤੇ ਮੁੰਡੇ ਦਾ ਵਿਆਹ ਹੈ। ਨਹੀਂ ਸਹੀ ਗੱਲ ਹੈ, ਗੁਜਰਾਂ ਦੇ ਬੰਦਾ ਇੰਦੇ ਹੁੰਦਾ ਹੈ। ਵੇਖ ਲਓ, ਵੈਸੇ ਮਾਂ ਪਿਓ ਹੀ ਹੁੰਦਾ। ਵਾਏ ਹਾਏ, ਐ ਹੁੰਦੀਆਂ ਨਾ ਬੰਦੀਆਂ ਸਿਆਣੇ ਆ, ਸਿਆਣੀ ਗੱਲ ਕਰਦਾ। ਔਲਾਦ ਤੋਂ ਕਿਹੜੀ ਚੀਜ਼ ਚੰਗੀ? ਸਾਜੀ, ਬੰਦਾ ਮਾਂ ਪਿਓ ਆਪ ਕੁਰਬਾਨ ਹੋ ਜਾਂਦਾ। ਇਨਸਾਨ ਤੇ ਇਨਸਾਨ, ਜਾਨਵਰ ਵੀ ਪਿਆਰ ਕਰਦੇ ਆ ਮਾਂ ਪਿਓ ਵੈਸੇ। ਮੈਂ ਤੇ ਜਾਂਦੀਆਂ ਕਹਿ ਦੇਣਾ ਜੀ, ਮੁੰਡੇ ਦਾ ਪਿਓ ਵੇਖ ਲਓ,
ਬਿੱਲੀ ਨੂੰ ਫਾਲਜ ਹੋਇਆ ਹੁੰਦਾ ਉਹ ਪੁੱਛੀ ਤੂੰ ਜਾਂਦੇ ਆਈ ਤੁਹਾਨੂੰ ਮਿਲੀ ਨਾ ਨਹੀਂ ਮੁੰਡੇ ਦਾ ਵਿਆਹ ਮਿਲਣਾ ਤਾਂ ਪੈਣਾ ਹੀ ਮਿਲਣਾ ਤਾਂ ਪੈਣਾ ਹੈ ਬਿਲਕੁਲ ਠੀਕ ਹੋ ਗਿਆ ਹਾਂਜੀ ਆਈ ਸਾਹਿਬ ਸਿੱਧਾ ਕਹਿਣਾ ਲੋ ਜੀ ਮੁੰਡੇ ਦਾ ਪਿਓ ਵੇਖ ਲੋ ਚੰਡ ਮਾਰਨ ਵਾਲਾ ਚੂਹਾ ਹੁੰਦਾ ਮਲਕ ਮਹਿਬੂਬ ਨੀ ਮਲਕ ਮਹਿਬੂਬ ਆਪਣਾ ਉਹ ਮੈਨੂੰ ਕਹਿੰਦਾ ਹੁੰਦਾ ਸੀ ਕਿ ਮੁੰਨੇ ਤੂੰ ਆ ਖਾਣਾ ਦਿਖਾ ਕਿਸੇ ਨੂੰ ਆ ਕੇ ਆਪਣੇ ਕੋਈ ਚਾਰ ਮਹਿਮਾਨ ਵੀ ਲੈ ਕੇ ਆ ਮੈਂ ਉਸ ਦਿਨ ਕਰ ਦਿੱਤਾ ਫੋਨ ਮੈਂ ਕਿਹਾ ਬੂਬੇ ਨਾਸ਼ਤਾ ਕਰਨਾ ਤੇ ਮੈਂ ਆਪਣੇ ਦੋਸਤਾਂ ਨਾਲ ਆਇਆ ਕਹਿੰਦਾ ਆ ਜਾ ਮੈਂ ਕਿਹਾ ਕਿੱਥੇ ਕਹਿੰਦਾ ਮੈਂ ਫਲਾਣੇ ਨਾਸ਼ਤੇ ਦੀ ਦੁਕਾਨ ਤੇ ਖਲੋਤਾ ਉੱਥੇ ਜਾ ਕੇ ਜਦੋਂ ਲੱਗੀ ਨਾ ਕੋਚ ਤੇ 32 ਬੰਦੇ ਬਾਹਰ ਨਿਕਲੇ ਕਹਿੰਦਾ ਮੁੰਨੇ ਕਿਹੜਾ ਨਾਸ਼ਤਾ ਕਰਨ ਆ ਗਿਆ ਓਏ ਮਲਕ ਮਹਿਬੂਬ ਮੈਨੂੰ ਕਹਿੰਦਾ ਉਹ ਮੁੰਨੇ ਆ ਕੀ ਕੀਤਾ ਤੂੰ ਕਹਿੰਦਾ 32 ਬੰਦਿਆਂ ਦਾ ਨਾਸ਼ਤਾ ਓ ਥੈਂਕ ਯੂ ਮੁੰਡੇ ਦਾ ਪਿਓ ਹੈ ਨਹੀਂ ਫਰਜ ਵਾਲੀ ਮਾਂ ਹੁੰਦੀ ਮੁੰਡੇ ਦਾ ਪਿਓ ਹੈ ਜਿਵੇਂ ਖਰਾਬ ਰੈਕਲਾ ਹੁੰਦਾ ਰੈਕਲਾ ਕਿਤੇ ਪਿੱਛੇ ਲੈ ਕੇ ਆਏ ਹਾਂ ਫੈਸਲਾ ਬਾਦ ਦਾ ਨਾ ਅਸਲ ਦੇਸ ਵਾਸਤੇ ਲਿਆਓ ਜੀ ਲਓ ਜੀ ਆਏ ਹਾਏ ਜ਼ਿੰਦਗੀ ਬਣ ਗਈ ਤਾਂ ਹੈਲੋ ਕਿਹੜੀ ਜ਼ਿੰਦਗੀ ਬਣ ਗਈ ਆ ਤੇਰੀ ਹੈਂ ਤੈਨੂੰ ਤਮੀਜ਼ ਨਹੀਂ ਆ ਗਿਆ ਨਾ ਘਰ ਆ ਮਹਿਮਾਨ ਦੀ ਤੂੰ ਚਾਹ ਫੜਨ ਦੇ ਦੋ ਉਹਨਾਂ ਨੂੰ ਦੇਣ ਦੇ ਓਏ ਉਹਨਾਂ ਦੇ ਆ ਮੈਂ ਚਪੇੜਾ ਮਾਰ ਕੇ ਪਿਛਾ ਖੋਲੀ ਆਂਡੇ ਉਬਲੇ ਉਬਲੇ ਆਂਡੇ ਲੈ ਮਰੇ ਤਸਲੀਮ ਵਾਸਤਾ ਕਿ ਜੇ ਉਹ ਗੋਸ਼ੀ ਟੂ ਅੱਧੇ ਬਦਮਾਸ਼ ਨੇ ਚਲੋ ਕੋਈ ਗੱਲ ਨੀ ਮੈਂ ਇਹੋ ਜਿਹੀਆਂ ਛਾਵਾਂ ਨੇ ਇਹਦੇ ਨਾਲ ਕਿੰਨੀਆਂ ਕੱਢੀਆਂ ਬਾਹਰ ਰੱਖਦੇ ਰੱਖਦੇ ਬਹਿ ਜਾ ਉਹਨਾਂ ਗੱਲ ਮੁੱਕ ਲੈਂਦੇ ਗੱਲ ਯਾਰ ਹਾਂ ਜੀ ਕੋਈ ਸਾਹਿਬ ਹੁਣ ਮੈਨੂੰ ਦੱਸੋ ਮੱਛਰ ਮਾਰ ਵਾਲੀ ਦਵਾਈ ਲਿਆਉਣ ਵਾਲੀ ਇੱਕ ਬਣਦੀ ਇੱਥੇ ਤਲਕ ਤਰ੍ਹਾਂ ਬਣਦੀ ਹੈ ਕੋਈ ਹੈ ਚੁੱਕ ਕੱਚੇ ਆਂਡੇ ਉਹਦੇ ਅੱਗੇ ਉਹ ਕਾਂ ਹੈ ਨਹੀਂ ਕੱਚੇ ਆਂਡੇ ਕਾਂ ਨੂੰ ਪਾਈ ਦੇ ਲਓ ਭਾਜੀ ਆਪਣਾ ਤੁਸੀਂ ਆਉਣਾ ਨਾ ਤੇ ਮੁੰਡੇ ਦੇ ਵਿਆਹ ਦੇ ਉੱਤੇ 26 ਜਨਵਰੀ ਨੂੰ ਮੈਂ ਹੈਲੀਕਾਪਟਰ ਤੇ ਤੁਹਾਡੇ ਤੇ ਪੈਸੇ ਸਟਾਉਣੇ ਜੇ 26 ਜਨਵਰੀ ਹਾਂਜੀ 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 26 ਜਨਵਰੀ 26 ਜਨਵਰੀ ਤੇ ਫਲਾਈ ਸਾਡੀ ਫਲਾਈਟ ਹੈ 22 ਜਨਵਰੀ ਦੀ 22 ਜਨਵਰੀ ਕਿਹੜੀ ਭਾਜੀ ਅਸੀਂ ਕੈਨੇਡਾ ਜਾ ਰਹੇ ਟੂਰ ਕਰਨ ਵਾਸਤੇ
मैं सोची सी मैं कहना मुंडे का प्यो वेख लो गुंगा चूचा होंदा यार मैं जा कहना मुंडे का प्यो वेख लो डब च चमची लाई होंगी डब च चमची लाई जुगा तो बड़िया याद ने मैं एक हिसाब ला फील्ड ही इस तरह की है जो मर्जी भावे तो खून भी दे दो नहीं फनकार लोग मुंडे का प्यो वेख लो लोहे की मक्खी होंगी भाजी जुगता इतने मेनू कोई दिमाग मेरा पटना हो करो प्रोग्राम रह गया कि पैसे आहो क्या मैं ऐसी ना दे आज मुंडे का प्यो वेख लो जो नाले नूं माया दित्ती हुंदी चलो हुण कादे लई सद्दिया वा दसो लेट होंदे लेकिन ज्यादती होगी कुछ ना अच्छा तो अच्छा एक गल दस मैनू तेनू पैसे मरण का दुख है या साढ़े ना आने का दुख है सही गल दसी भाई ना आने का दुख जे पैसे साढ़े तो चंगे देने नहीं पैसे का तो चंगे थोड़े दे मैं लाउंदे ये गल सही कुछ मैंने एक गल का जवाब दे असी
ਅਕਰਮ ਉਦਾਸ ਦੇ ਬੱਚਿਆਂ ਦੇ ਵਿਆਹ ਤੇ ਗਏ ਜੀ, ਇੱਕੋ ਜਿਹੇ ਕੱਪੜੇ ਪਾਏ, ਡਾਂਸ ਕੀਤੇ, ਐਟਮਾਂ ਕੀਤੀਆਂ। ਪੱਪੂ ਸਮਰਾਟ ਭਾਈ ਵੀ ਗਏ, ਉਹਨਾਂ ਨੂੰ ਵੀ ਡਾਂਸ ਕੀਤਾ। ਆਗਾ ਮਾਜਦ ਦੇ ਬੱਚੇ ਦੇ ਵਿਆਹ ਤੇ ਗਏ, ਸਾਰਿਆਂ ਨੇ ਐਟਮਾਂ ਕੀਤੀਆਂ। ਹਸਨ ਭਾਈ ਦੇ ਬੱਚਿਆਂ ਦੇ ਵਿਆਹ ਤੇ ਗਏ, ਕੋਈ ਐਸਾ ਵਿਆਹ ਜਿੱਥੇ ਅਸੀਂ ਨਹੀਂ ਗਏ, ਸਭ ਜਗ੍ਹਾ ਤੇ ਗਏ ਨੇ। ਤੇ ਤੇਰੇ ਬੱਚੇ ਦੇ ਵਿਆਹ ਤੇ ਕਿਉਂ ਨਹੀਂ ਆਵਾਂਗੇ? ਉਹ ਬੇਵਕੂਫਾ, ਆਪਾਂ ਇੱਕ ਦੂਜੇ ਦੇ ਭਰਾ ਵਾਂ, ਆਪਣਾ ਜਿਹੜੇ ਫੀਲਡ ਦੇ ਲੋਕ ਆ ਨਾ, ਅਸਲ ਆਪਾਂ ਰਿਸ਼ਤੇਦਾਰ ਇੱਕ ਦੂਜੇ ਦੇ, ਅਸੀਂ ਇੱਕ ਦੂਜੇ ਦੀ ਖੁਸ਼ੀ 'ਚ ਨਹੀਂ ਨਾ ਆਵਾਂਗੇ, ਅਤੇ ਕਿਸੇ ਨੇ ਵੀ ਸਾਡੀ ਖੁਸ਼ੀ 'ਚ ਨਹੀਂ ਆਉਣਾ। ਅੱਛਾ ਜੀ, ਆਪਾਂ ਜਿਹੜੇ ਲੋਕ ਨੇ ਨਾ, ਜਿਹੜੇ ਥੀਏਟਰਾਂ 'ਤੇ ਕੰਮ ਕਰਨੇ, ਟੀ ਵੀ 'ਤੇ ਕੰਮ ਕਰਨੇ, ਲੋਕ ਸਾਨੂੰ ਵੇਖ ਕੇ ਨਾ ਸਿੱਖਦੇ ਨੇ ਕਿ ਇਹਨਾਂ ਕੋਲੋਂ ਸਿੱਖੋ, ਕੱਪੜੇ ਕਿਸ ਤਰ੍ਹਾਂ ਦੇ ਪਾਉਂਦੇ ਨੇ, ਗੱਲ ਕਿਸ ਤਰ੍ਹਾਂ ਕਰਦੇ ਨੇ, ਮਿਲਦੇ ਜੁਲਦੇ ਕਿਸ ਤਰ੍ਹਾਂ ਨੇ। ਅਤੇ ਜੇ ਆਪਾਂ ਇੱਕ ਦੂਜੇ ਨਾਲ ਬਦੀਦ ਹੋ ਗਏ ਤਾਂ ਸਾਡੇ ਕੋਲੋਂ ਸਿੱਖੇਗਾ ਕੌਣ, ਸਾਨੂੰ ਵੇਖੇਗਾ ਕੌਣ? ਇਹ ਤਾਂ ਗੱਲ ਸਿੱਖ ਹੀ, ਅਸੀਂ ਜ਼ਰੂਰ ਆਵਾਂਗੇ ਇਨਸ਼ਾ ਅੱਲਾਹ ਤਾਲਾ। ਔਰ ਮੈਂ ਹਮੇਸ਼ਾ ਇਹ ਗੱਲ ਕਹਿੰਦਾ ਹੁਣ ਆਪਣੀ ਫੀਲਡ ਦੇ ਸਾਰੇ ਬੰਦਿਆਂ ਨੂੰ ਕਿ ਇਕੱਠੇ ਹੋ ਕੇ ਜੀਓ, ਇਕੱਲੇ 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 ਹੋ ਕੇ ਨਾ ਮਰੋ। ਇਮਾਨ ਨਾਲ ਦਿਲ ਖੁਸ਼ ਕਰ ਦਿੱਤਾ ਜੇ ਵਿੱਕੀ ਸਾਹਿਬ, ਆਪਣੇ ਆਹ ਗੱਬਰ ਸ਼ੇਰ ਹੈ, ਆਹ ਖੁਦਾ ਦੀ ਕਸਮ ਠੰਡ ਪਾਤੀ ਜੇ ਇਮਾਨ ਨਾਲ। ਮੈਂ ਤਾਂ ਕਿਆ ਕਹਿ ਰਿਹਾ ਸਾਹਿਬ, ਮੈਂ ਕਿਹਾ ਸਾਹਿਬ ਨੂੰ ਕਿ ਮੈਂ ਨਹੀਂ, ਮੈਂ ਹੁਣ ਜੈਨੂਅਨ ਉਬਲਿਆ ਅੰਡਾ, ਇਹ ਜੈਨੂਅਨ ਉਬਲਿਆ ਅੰਡਾ ਇਸੇ ਖੁਸ਼ੀ ਚ। ਅੱਛਾ ਜੀ, ਵਾਹ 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 ਹਾਈ ਸਾਹਿਬ। ਲਓ ਜੀ, ਹੁਣ ਤੇ ਮਜ਼ਾ ਆਏਗਾ ਨਾ ਫੰਕਸ਼ਨ ਦੇ ਜਦੋਂ ਜਾ ਜੁਗਾ ਕਰਨਾ। ਹਾਏ, ਚਾਰ ਚੰਨ ਲੱਗ ਜਾਣੇ ਨੇ। ਮੈਂ ਜਾਂਦਿਆਂ ਕਹਿੰਦਾ ਲਾੜੇ ਦਾ ਪਿਓ ਵੇਖ ਲਓ, ਛੁਰੀ ਨੇ ਮੇਕਅਪ ਕੀਤਾ ਹੁੰਦਾ। ਲਾੜੇ ਦਾ ਪਿਓ ਵੇਖ ਲਓ, ਇੱਕ ਜਰਾਬ ਹੁੰਦੀ ਹੈ। ਲਓ ਅੰਡਾ ਦਿਖਾਈਏ ਨਾ। ਬਿਸਮਿਲਲਾ।